करतारपुर जी टी रोड से स्थित श्री गुरु तेग बहादुर हस्पताल जेड़ा कि खास करके रीढ़ की हड्डी के इलाज लिए जाने जाता है। इतने रीढ़ की हड्डी का इलाज बड़े ही सुचजे ढंग किया जाता है। अज तक सैकड़े मरीज इस हस्पताल तो अपनी रीढ़ की हड्डी का इलाज करवा के तंदुरुस्त जिंदगी जी रहे हैं। भाजी मैं कम करता डिग गया सी घोड़ी के उपर, रंग का काम है मेरा, तो डिगन के नाल मेरे सट लगी सी अपने रीढ़ की हड्डी के उपर, तो उस तो बाद मैं चल फिर नहीं सकता सी। बहुत ज़्यादा इलाज कराया होर होस्पिटल भारज होस्पिटल हुशियारपुर के पैंता आ, उस तो बाद दसूए सिविल तो मैनू रैफर अमृतसर करता, काफ़ी जगह इलाज चलता रहा, नहीं फर्क पाया किसी पास भी। कि चिर हो गई सट लगी? कम से कम मेरे सट लगी सी 11वें महीने लगी सी 2022 दे विच 11वें महीने सट लगी सी, तो दवाई लई जानी कम करी जाना, तो आराम नहीं बिल्कुल पै रहा सी, तो दसंबर की 20 तरीक तो बिल्कुल बैड के उपर सी और चल भी नहीं सकता सी, तो ना ही बैठ हुंदा सी, 5 मिनट भी बैठ नहीं सकता सी। हुण कितना ठीक होई? मतलब हुण बैठ भी हुंदा आ, चल फिर भी सकते आ। डॉक्टर साहब नूं आके मिले आपां, आपां गुरु तेग बहादुर होस्पिटल करतारपुर मिले, डॉक्टर साहब का नाम हैगा आ गुरविंदर सिंह समरा। ਇੱਥੇ ਤਾਂ ਦੱਸਿਆ ਗਿਆ ਸੀ ਤੁਹਾਨੂੰ ਹਸਪੀਟਲ ਦਾ? ਇਸ ਹਸਪੀਟਲ ਦਾ ਭਾਜੀ ਸਾਨੂੰ ਮੇਰੀ ਰਿਸ਼ਤੇਦਾਰੀ, ਮੇਰੀ ਭੈਣ ਆ ਇੱਥੇ ਤਕਰੀਬਨ ਇੱਥੋਂ ਨੰਗਲਵਾਣੇ ਤੋਂ ਜੀ ਜੀ, ਉਹਨਾਂ ਦੇ ਆਪਣੇ ਚਾਚਾ ਜੀ ਆ ਉਹ ਵੀ ਆਪਰੇਸ਼ਨ ਇੱਥੋਂ ਕਰਾ ਕੇ ਲਗਾਏ ਆ, ਉਹ ਵੀ ਠੀਕ ਆ ਬਿਲਕੁਲ। ਮਾਸੀ ਸੱਸ ਕਾਫੀ ਜਣੇ ਨੇ ਉੱਥੋਂ ਇਲਾਜ ਕਰਾਇਆ, ਇੱਥੋਂ ਬਿਲਕੁਲ ਠੀਕ ਆ, ਉਹ ਚੱਲਦੇ ਫਿਰਦੇ ਆ, ਅਤੇ ਫਿਰ ਮੈਂ ਇਹਨਾਂ ਕੋਲ ਆਇਆ, ਇਹ ਵੀ ਦੱਸਦੇ ਕਿ ਆਪਰੇਸ਼ਨ ਕਰਨਾ ਪੈਣਾ ਆ, ਠੀਕ ਆ ਬਿਲਕੁਲ ਚੱਲ ਕੇ ਜਾਊਂਗੇ ਘਰ ਤੁਸੀਂ। ਅੱਜ ਆਪਰੇਸ਼ਨ ਹੋਏ ਨੂੰ ਕਮ ਸੇ ਕਮ 8 ਦਿਨ ਹੋ ਗਏ ਆ, ਔਰ ਬਹੁਤ ਵਧੀਆ, ਆਪ ਹੀ ਇਕੱਲਾ ਹੀ ਲੈਟਰਿੰਗ ਬਾਥਰੂਮ ਔਰ ਬਾਹਰ ਅੰਦਰ ਘੁੰਮਦਾ ਫਿਰਦਾ ਆ, ਬਿਲਕੁਲ ਬੈੱਡ ਦੇ ਉੱਪਰ ਇਸ ਵੇਲੇ ਬਿਲਕੁਲ ਫਿੱਟ ਆ। ਇੱਥੇ ਅੱਜ 12 ਦਿਨ ਹੋ ਗਏ ਆ, 8 ਦਿਨ ਆਪਰੇਸ਼ਨ ਹੋਏ ਨੂੰ ਹੋ ਗਏ ਆ, ਬਿਲਕੁਲ। ਇੱਥੇ ਸਟਾਫ ਕਿੱਦਾਂ ਦਾ ਤੇ ਹੋਸਪਿਟਲ ਦਾ ਸਟਾਫ ਕਿੱਦਾਂ? ਬਹੁਤ ਜ਼ਿਆਦਾ ਵਧੀਆ। मैं जिन अपने जिन्हें भी मेरी आवाज़ सुन गए उन्होंने यही कहूँगा किसी डॉक्टर को ना जाओ, इतने आवो। और मेरे पिंड तो मरीज सगा एक उन्हें 3 ऑपरेशन कराए आ, वह भी इतने डॉक्टर साहब न कल आए थे मिल के गए आ, वह भी 1-2 दिन तक ऑपरेशन वास्ते आ रहे, इतने वह भी कहें आप इतों करावे आगे इलाज। जलंधर के 2-3 होस्पिटल घूम चुके वह, बड़े तो बड़े होस्पिटल, पर ठीक नहीं हुए। 3 लाख रुपया नहीं लाया, नहीं बनी गल उन्हां दी कि जदों मालिक कृपा करदा है मरीज ठीक हुंदा है ते शायद उहदे परिवार नालों वध खुशी सानू हुंदी है, ते असीं उस मालिक दा वारंवार शुक्रगुजार हुंदे आ। ते इह करना सारा कुछ गुरु रामदास पातशाह ने हुंदा है, सानू दे विच डाक्टर नूं खिलार लिया ते ना आ गया डाक्टरां कीता। साडी जिथों तक सोच है सारी टीम दी कि जो भी कुछ कर रहा, जो कुछ भी हो रहा, वो केवल गुरु रामदास पातशाह की कृपा के बख्शिश के नाल हो रहा। पिछले साल जनवरी तो लैके दसंबर दे तक साढ़े जेडे 1165 ऑपरेट जेडे स्पाइन दे होए, इस तो अलावा जरा ऑपरेशन तो बगैर किन्ने मरीज, उन्होंने गिनती वक्री है। और इन्ने मरीजां दी सर्जरी होनी इहदा मतलब कि डेली 2-3 सर्जरी, 2-3 ऑपरेशन डेली होंदे सी। 2 साडियां टीमां ने और इन्ने क इंटैलीजेंट डॉक्टर्स ने मेरे साथी भी सानू कदी भी किसी तरह की इलाज करदिआं ऑपरेशन करदिआं परेशानी नहीं आई। रीढ़ की हड्डी विच तां डॉक्टर हमेशा कह दिंदे देखो जी रिस्क तां है, असीं पहलां कहिंदे आ कि भाई 200% गरंटी है इह करांगे, और असी तो मूँह तो कह दें पर गुरु रामदास पातशाह अपनी खेड वरता दिता है, बस ये कह लो जी 200% तो अं कहने 300% पातशाह कर दिता। इहो जे मरीज ने कि जिन्हों बारे बयान करना भी औखा होता, किन्ने दुखी होंगे ने। और फिर कोई लोकल इतों एरिए नहीं आ, पूरा जम्मू हरियाणा पंजाब हिमाचल सारे ही स्टेट के उत्तों आ रहे, आसाम तक भी पेशेंट जो पहुँच रहे हैं। ये मालिक की खेड है ते मालिक ही वरता रहा, बेशक डॉक्टर बहुत सा इंटैलीजेंट है, बेशक जो मर्जी मशीनरी बहुत ज़्यादा है, बेशक कि साढ़े को हर चीज़ का प्रबंध है,
लेकिन ये सारे प्रबंध ये सारिया चीज़ा उदों ही काम कर दिया ने जदों गुरु रामदास पातशाह की कृपा होवे। जिन्ना चिर उहदी कृपा बख्शिश ना होवे उन्ना चिर इहदे तों हज़ारां गुणा वड्डे हस्पताल बैठे ने, हज़ारां गुणा होर समझदार डॉक्टर बैठे ने, पर जिथे उहदी कृपा है, जिथे उहदी बख्शिश है, उत्थे उहने करना है। खुशी तो हद तो ज़्यादा हुंदी है, ठीक है। और मैं इस चीज़ नाल बहुत बहुत परमात्मा गुरु रामदास पातशाह का शुक्रगुजार हाँ कि पातशाह जो रिजल्ट आए ने ते जो रिजल्ट सानू मिले ने कि इन्ने ऑपरेट होए ने और सारे सक्सैस होए ने, कोई हे दी कोई प्रॉब्लम्स नहीं आई, ते असी पातशाह का जिन्ना भी शुकराना कर लीए वो थोड़ा है। लेकिन कदी ये नहीं कि ये असी ये कुछ करता या मेरे साथी डॉक्टर नाल सी असी आ कुछ मिल के करता, नहीं। ये जो भी खेड ये जो भी कीता है ये सिर्फ गुरु रामदास पातशाह ही कर रहा, होर कोई नहीं। अज भी असी डेली 2 to 3 ऑपरेशन रीढ़ की हड्डी के करने हैं और टकनीक साढ़े को इन्निया क एडवांस आ गई ने, मशीनरी साढ़े को इन्नी क एडवांस हैगी है कि जिहड़ा मन च लोगों के डर हुंदा सी रीढ़ की हड्डी का ऑपरेशन कराया हुणी पता नहीं लातां खड़ जाणियां जा कुछ हो जाना हैगा, वो साडा कह लो हत्थां इन्ना मालिक ने ऐसी बख्शिश की है कि साढ़े अजे तक कदी किसी मरीज नूं दिक्कत आई ही नहीं, कदी किसी नूं नहीं आई, 1% भी पेशेंट को कभी दिक्कत नहीं आई और 100% ठीक करके इतों भेजी का भी चल पाई हूँ दस और सक्सैसफुल है, मतलब कि पूरी तरह कामयाब है। सब तो वड्डी गल कि किसी तरह का कोई डर वाली गल नहीं, लोगों के मन रीढ़ की हड्डी के इलाज का बहुत डर है, पर सारा जो प्रबंध हो गुरु रामदास पातशाह की बख्शिश हो सवाल ही पैदा नहीं ठीक कि नहीं होंगे या किमें हो सकता ठीक नहीं होएगा। इन्ना कुछ कहता होया खिमा का जा चंगा धन्यवाद आप जी का, आप समा कट के आए हो। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵਿੰਦਰ ਕੌਰ ਆ ਅਤੇ ਅਸੀਂ ਆਰਗੋਵਾਲ ਪਿੰਡ ਤੋਂ ਗੜਦੀਵਾਲਾ ਸ਼ਹਿਰ ਆ ਨਾਲ ਅਤੇ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਹਾਂ। ਮੇਰੇ ਹਸਬੈਂਡ ਦਾ ਨਾਮ ਅਸ਼ੋਕ ਕੁਮਾਰ ਆ। ਇਹਨਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀਗੀ, ਜਿੱਦਾਂ ਇਹਨਾਂ ਦੀ ਜਿਹੜੀ ਲੈਗ ਸੀਗੀ ਉਹਦੀ ਨਸ ਜਿਹੜੀ ਆ ਡਿਸਕ ਦੇ ਥੱਲੇ ਦੱਬ ਹੋਈ ਸੀ, ਉਹਦੀ ਵਜ੍ਹਾ ਨਾਲ ਉਹਨੂੰ ਸਪਲਾਈ ਨਹੀਂ ਸੀ ਹੋ ਰਹੀ ਤਾਂ ਉਹ ਲੱਤ ਇੱਕ ਕਿਸਮ ਦੀ ਲਟਕਣ ਵਾਲਾ ਹਿਸਾਬ ਹੋ ਗਿਆ ਸੀਗਾ ਅਤੇ ਜਿੱਦਾਂ ਹੀ ਖੜ੍ਹੇ ਹੁੰਦੇ ਸੀਗੇ ਜਾਂ ਬਹਿੰਦੇ ਸੀਗੇ ਉੱਦਾਂ ਹੀ ਪਿੱਛੇ ਨੂੰ ਫੇਰ ਲੇਟ ਜਾਂਦੇ ਸੀ ਵੀ ਮੇਰੀ ਬੱਸ ਆ ਮੈਂ ਨਹੀਂ ਉੱਠ ਸਕਦਾ ਅਤੇ ਦਰਦ ਨਾਲ ਕਰਾਉਣ ਲੱਗ ਪੈਂਦੇ ਸੀ। ਦਿਨ ਰਾਤ ਬਸ ਇਹੀ ਕਹਿੰਦੇ ਸੀ ਵੀ ਤੂੰ ਮੇਰੇ ਟੀਕਾ ਲਵਾ ਦੇ, ਟੀਕਾ ਲਵਾ ਦੇ, ਮੇਰੇ ਤੋਂ ਦਰਦ ਨਹੀਂ ਬਰਦਾਸ਼ਤ ਹੁੰਦਾ। ਅਤੇ ਅਸੀਂ ਨੇੜੇ ਤੇੜੇ ਹਸਪਤਾਲਾਂ ਵਿੱਚ ਪਹਿਲਾਂ ਤਾਂ ਅਸੀਂ ਜਿੰਨਾ ਕੁ ਸਾਡੇ ਕੋਲ ਅਮਾਊਂਟ ਸੀਗਾ ਅਸੀਂ ਨੇੜੇ ਤੇੜੇ ਕਿਰਾਇਆ ਲਾ ਕੇ ਗੱਡੀਆਂ ਕਰਕੇ ਜਾਂਦੇ ਰਹੇ, ਪਰ ਫਿਰ ਜਦੋਂ ਸਾਡੇ ਹੱਥ ਖੜ੍ਹੇ ਹੋ ਗਏ ਫਿਰ ਅਸੀਂ ਸਰਕਾਰੀ ਹਸਪਤਾਲ ਵਿੱਚ ਵੀ ਇਲਾਜ ਕਰਾਇਆ। ਉਹਨਾਂ ਨੇ MRI ਲਿਖ ਕੇ ਦਿੱਤੀ ਜਲੰਧਰੋਂ, MRI ਕਰਾਈ, ਕਰਾ ਕੇ ਡਾਕਟਰ ਨੂੰ ਦਿਖਾ ਲਈ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਆਪਰੇਸ਼ਨ ਹੋਣਾ ਆ। ਉਹਨਾਂ ਨੇ ਸਾਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਅੰਮ੍ਰਿਤਸਰ ਵਾਲਿਆਂ ਨੇ ਜਾ ਕੇ ਕਿਹਾ ਵੀ ਜੀ ਤੁਹਾਡਾ ਇੱਥੇ ਨਹੀਂ, ਇੱਥੇ ਸਾਡੇ ਕੋਲ ਨਿਊਰੋਲੋਜਿਸਟ ਹੈ ਨਹੀਂ ਗਾ, ਅਸੀਂ ਹੱਡੀਆਂ ਦਾ ਕਰਦੇ ਹਾਂ, ਅਸੀਂ ਨਾੜਾਂ ਦਾ ਨਹੀਂ ਕਰਦੇ ਆਪਰੇਸ਼ਨ। ਉਹਨਾਂ ਨੇ ਸਾਨੂੰ ਜਵਾਬ ਦਿੱਤਾ ਅਸੀਂ ਰਾਤ ਨੂੰ 12:30 7-8 ਵਜੇ ਲਾ ਕੇ ਘਰ ਬੈਠ ਗਏ। ਫਿਰ ਜਦੋਂ ਆਲੇ ਦੁਆਲੇ ਦੇਖਿਆ ਵੀ ਹੁਣ ਕਿੱਧਰ ਨੂੰ ਜਾਈਏ, ਸਾਰੇ ਰਸਤੇ ਸਾਰੇ ਹਸਪਤਾਲ ਪਰਖ ਲਏ ਆ, ਫਿਰ ਸਾਡੀ ਭੈਣ ਦਾ ਫੋਨ ਆਇਆ, ਉਹਨਾਂ ਨੇ ਪੁੱਛਿਆ ਵੀ ਕਿੱਦਾਂ ਹਾਲ ਚਾਲ ਆ ਭਾਜੀ ਦਾ। ਅਸੀਂ ਕਿਹਾ ਵੀ ਹਾਲ ਤਾਂ ਇੱਦਾਂ ਹੀ ਆ, ਖਰਾਬ ਹੀ ਆ, ਵੀ ਕੋਈ ਫਰਕ ਨਹੀਂ ਪੈਣਾ, ਹੈ ਨਾ। ਅਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਆਪਣੇ ਕਰਤਾਰਪੁਰ ਸ਼੍ਰੀ ਗੁਰੂ ਤੇਗ ਬਹਾਦਰ ਹਸਪਤਾਲ ਆ ਅਤੇ ਡਾਕਟਰ ਗੁਰਵਿੰਦਰ ਸਮਰਾ ਜਿਹੜੇ ਆ ਬਹੁਤ ਵਧੀਆ ਸਪੈਸ਼ਲਿਸਟ ਆ, ਅਤੇ ਸਾਡੇ ਤਕਰੀਬਨ ਕਹਿੰਦੇ ਘੱਟੋ ਘੱਟ ਵੀ 4-5 ਕੇਸ ਜਿਹੜੇ ਹੈਗੇ ਹੋ ਚੁੱਕੇ ਆ ਉੱਥੋਂ, ਅਤੇ ਉਹ ਸਾਰੇ ਪਰਸਨ ਬਹੁਤ ਅੱਛੀ ਤਰ੍ਹਾਂ ਤੁਰਦੇ ਫਿਰਦੇ ਆਪਣੇ ਰੂਟੀਨ ਦੇ ਸਾਰੇ ਕੰਮ ਕਰਦੇ ਪਏ ਆ, ਵੀ ਤੁਸੀਂ ਉੱਥੇ ਲੈ ਕੇ ਜਾਓ। ਅਸੀਂ ਕਿਹਾ ਚਲੋ ਜਿੱਥੇ ਇੰਨੇ ਦੇਖੇ ਹਸਪਤਾਲ ਵੀ ਦੇਖ ਲੈਂਦੇ ਹਾਂ। ਅਸੀਂ ਗੱਡੀ ਕਰਕੇ ਇੱਥੇ ਆ ਗਏ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਆ, ਸਾਰੀ MRI ਦਿਖਾ ਲਈ ਉਹਨਾਂ ਨੇ, ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਦਾਖਲ ਹੋ ਜਾਓ, ਵੀ ਬੰਦਾ ਤੁਹਾਡਾ ਬਿਲਕੁਲ ਤੁਰਦਾ ਫਿਰਦਾ ਕਰਕੇ ਭੇਜੋ। ਅਤੇ ਅਸੀਂ ਉਹਨਾਂ ਕੋਲੋਂ ਟਾਈਮ ਲਿਆ, ਅਸੀਂ ਕਿਹਾ ਵੀ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ, ਸਾਡੇ ਮੇਰੀਆਂ 2 ਬੱਚੀਆਂ ਆ ਛੋਟੀਆਂ ਆ, 1 3 'ਚ ਪੜ੍ਹਦੀ, 1 5 'ਚ ਪੜ੍ਹਦੀ ਆ, ਅਤੇ ਸਾਡੀ ਕੋਸ਼ਿਸ਼ ਸੀ ਵੀ ਉਹਨਾਂ ਨੂੰ ਕਿਸੇ ਦੇ ਹੈਂਡ ਓਵਰ ਕਰਕੇ ਫਿਰ ਹੀ, ਮੈਨੂੰ ਪਤਾ ਨਹੀਂ ਕਿੰਨਾ ਦਿਨ ਲੱਗ ਜਾਣ ਤਾਂ ਫਿਰ ਹੀ ਵਾਪਸ ਆਈਏ ਅਸੀਂ। ਅਤੇ ਅਸੀਂ ਫਿਰ ਉਹਨਾਂ ਕੋਲ ਸੋਮਵਾਰ ਦਾ ਟਾਈਮ ਲਿਆ ਸੀ, ਡਾਕਟਰ ਸਾਹਿਬ ਕੋਲ ਵੀ ਸੋਮਵਾਰ ਆਵਾਂਗੇ, ਅਤੇ ਸਾਡੇ ਘਰ ਮਤਲਬ ਸੈਟਿੰਗ ਕਰਦੇ ਨੂੰ ਮੰਗਲਵਾਰ ਸਾਨੂੰ ਹੋ ਗਿਆ। ਅਸੀਂ ਮੰਗਲਵਾਰ ਤਕਰੀਬਨ ਇੱਥੇ 11-12 ਵਜੇ ਤੋੜੇ ਤੱਕ ਪਹੁੰਚ ਗਏ ਹਾਂ। ਮੰਗਲਵਾਰ 16 ਨੂੰ ਅਸੀਂ ਇੱਥੇ ਐਡਮਿਟ ਹੋਏ ਸੀ, ਹਾਂਜੀ, ਅਤੇ ਸ਼ੁੱਕਰਵਾਰ 20 ਨੂੰ ਡਾਕਟਰ ਸਾਹਿਬ ਨੇ ਇਹਨਾਂ ਦਾ ਆਪਰੇਸ਼ਨ ਕਰ ਦਿੱਤਾ।
ਸਾਡਾ ਅਮਾਊਂਟ ਵੀ ਹਜੇ ਪੂਰਾ ਨਹੀਂ ਸੀ ਜਮ੍ਹਾਂ ਹੋਇਆ, ਫਿਰ ਵੀ ਡਾਕਟਰ ਸਾਹਿਬ ਨੇ ਮਤਲਬ ਜਿਹੜੀ ਟ੍ਰੀਟਮੈਂਟ ਜ਼ਰੂਰੀ ਸੀਗੀ ਉਹ ਉਹਨਾਂ ਨੇ ਕਹਿੰਦੇ ਵੀ ਤੁਸੀਂ ਫਿਕਰ ਨਾ ਕਰੋ, ਅਸੀਂ ਬੰਦਾ ਬਿਲਕੁਲ ਤੋਰਾਂਗੇ, ਪੈਸਿਆਂ ਦੀ ਕੋਈ ਗੱਲ। ਹਾਂਜੀ ਹੁਣ ਸਾਨੂੰ ਬਹੁਤ ਖੁਸ਼ੀ ਆ, ਇੱਦਾਂ ਲੱਗਦਾ ਵੀ ਜਿੱਦਾਂ ਮੇਰੇ ਘਰ ਵਾਲੇ ਨੂੰ ਨਵੀਂ ਜ਼ਿੰਦਗੀ ਮਿਲ ਗਈ ਆ। ਅਤੇ ਮਹਾਰਾਜ ਕਰੇ ਇੱਦਾਂ ਦਾ ਡਾਕਟਰ ਦੇਣ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਡਾਕਟਰ ਤਾਂ ਬਹੁਤ ਦੇਖੇ ਆ, ਡਾਕਟਰ ਪੈਸਾ ਬਣਾਉਂਦੇ ਜ਼ਿਆਦਾ। ਇਹ ਮਤਲਬ ਜਦੋਂ ਅੰਦਰ ਬੰਦੇ ਦੀ ਚੀਰ ਫਾੜ ਵੀ ਕੀਤੀ ਹੁੰਦੀ ਆ ਨਾ ਓਪਰੇਸ਼ਨ ਵੇਲੇ, ਉਸ ਨਾਲ ਵੀ ਬੇਈਮਾਨੀ ਕਰ ਜਾਂਦੇ ਆ ਵੀ ਇੰਨਾ ਕੁ ਅਸੀਂ ਦੱਸਿਆ ਇੰਨਾ ਕੁ ਇਲਾਜ ਕਰੀਏ, ਪਰ ਡਾਕਟਰ ਸਾਹਿਬ ਦਾ ਬਿਹੇਵ ਬਹੁਤ ਵਧੀਆ ਆ। ਇਹਨਾਂ ਨੇ ਸਾਨੂੰ ਦੱਸਿਆ ਵੀ ਅੰਦਰ ਪ੍ਰੋਬਲਮ ਬਹੁਤ ਜ਼ਿਆਦਾ ਸੀਗੀ ਜਦਕਿ MRI 'ਚ ਘੱਟ ਸੀ, ਤਾਂ ਇਹਨਾਂ ਨੇ ਬਿਲਕੁਲ ਚੰਗੀ ਤਰ੍ਹਾਂ ਸਾਰਾ ਕੁਛ ਅੰਦਰੋਂ ਕਲੀਨ ਕਰਕੇ, ਤਾਂ ਅੱਜ ਮੇਰਾ ਬੰਦਾ ਤੁਰਦਾ ਫਿਰਦਾ ਆ, ਬਹੁਤ ਖੁਸ਼ੀ। ਮੈਂ ਉਹਨਾਂ ਨੂੰ ਇਹੀ ਮੈਸੇਜ ਦਊਂਗੀ ਵੀ ਕਿਤੇ ਵੀ ਆਲੇ ਦੁਆਲੇ ਘੁੰਮ ਕੇ ਆਪਣਾ ਟਾਈਮ ਵੇਸਟ ਨਾ ਕਰੋ, ਆਪਣਾ ਪੈਸਾ ਬਰਬਾਦ ਨਾ ਕਰੋ। ਸਹੀ ਡਾਕਟਰ ਦੀ ਚੋਣ ਜਿਹੜੀ ਆ ਉਹ ਸਾਨੂੰ ਮਤਲਬ ਸਹੀ, ਮਤਲਬ ਸਾਡਾ ਪੈਸਾ ਵੀ ਸਹੀ ਜਗ੍ਹਾ ਲੱਗ ਜਾਵੇ। ਵੱਡੀ ਗੱਲ ਤਾਂ ਡਾਕਟਰ ਦੀ ਇਮਾਨਦਾਰੀ 'ਤੇ ਆ, ਜਿਹੜਾ ਸਾਨੂੰ ਪੂਰੀ ਇਮਾਨਦਾਰੀ ਨਾਲ ਟ੍ਰੀਟ ਕਰ ਰਿਹਾ। ਜਿਹੜਾ ਪੈਸਾ ਸਿਰਫ ਕਮਾਉਣ ਲਈ ਬੈਠਾ ਉਹ ਡਾਕਟਰ ਨਹੀਂ, ਉਹ ਸਿਰਫ ਵਪਾਰੀ ਆ। ਇੱਥੇ ਦਿਖਾਲੇ ਆਣ ਕੇ ਤਾਂ ਸਹੀ ਇਲਾਜ ਕਰਾਵੇ ਆਪਣਾ ਅਤੇ ਆਪਣੇ ਪਰਿਵਾਰ 'ਤੇ ਰਾਜ਼ੀ ਖੁਸ਼ੀ ਰਹੇ। ਹਾਂਜੀ ਮਿਹਰਬਾਨੀ, ਬਹੁਤ ਧੰਨਵਾਦ।